वाहेगुरु जी का खालसा वाहेगुरु जी की फतेह। भाई साहब की कहोगे इस समुचे दिहाड़े दे उत्ते शहीदी दिहाड़े दे उत्ते की कहना की चाहोगे सब तो पहले? देखो सिख जिन्ना हिंदुआ नू अपने भरा समझदे सी जां जिस भारत देश नू अपना देश समझदे सी उस हिंद हकूमत ने भारत सरकार ने साडे जिहड़े जिंद जाण आ साडा जिहड़ा दिल आ सिखां दा केंद्रीय स्थान आ श्री दरबार साहब उहदे उत्ते टैंकां तोपां बंबां मशीन गन्नां हवाई जहाजां दे नाल हमला करके श्री अकाल तख्त साहिब नूं ढह ढेरी कीता। दुद्ध पींदे बच्चे भी नहीं बख्शे गए। परिक्रमा दे विच सिखां दीआं लाशां दे जिहड़े ढेर आ उह ला दित्ते गए। सिखां दे खून दे नाल जिहड़ा सरोवर आ उह लाल कर दित्ता गया। ਇਸੇ ਤਰ੍ਹਾਂ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਲੁੱਟਿਆ ਗਿਆ, ਤੋਸ਼ਾਖਾਨਾ ਜਿਹੜਾ ਆ ਉਹ ਸਾੜਿਆ ਗਿਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਜਨਰਲ ਸ਼ਬੇਗ ਸਿੰਘ ਆਦਿ ਜੁਝਾਰੂ ਯੋਧਿਆਂ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ। ਅਤੇ ਜਦੋਂ ਸਾਡੇ ਗੁਰਧਾਮਾਂ ਦੇ ਉੱਤੇ ਟੈਂਕ ਜਿਹੜੇ ਆ ਹਮਲੇ ਕਰ ਰਹੇ ਸੀ, ਇੱਥੇ ਗੋਲੀਆਂ ਵਹਿ ਰਹੇ ਸੀ, ਉਦੋਂ ਬਾਹਰ ਜਿਹੜੇ ਹਿੰਦੂ ਆ ਉਹ ਛੋਲੇ ਪੂੜੀਆਂ ਜਿਹੜਾ ਆ ਉਹ ਵੰਡ ਰਹੇ ਸੀ, ਇੰਡੀਅਨ ਆਰਮੀ ਨੂੰ ਵੈਲਕਮ ਜਿਹੜਾ ਆ ਉਹ ਕਹਿ ਰਹੇ ਸੀ। ਸੋ ਸਾਡਾ ਜਿਹੜਾ ਦੇਸ਼ ਆ ਉਹ ਖਾਲਿਸਤਾਨ ਆ। ਜਦੋਂ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ ਤਾਂ ਖਾਲਿਸਤਾਨ ਦੀ ਜਿਹੜੀ ਨੀਂਹ ਆ ਉਹ ਰੱਖੀ ਗਈ ਆ। ਖਾਲਿਸਤਾਨ ਦੀ ਮੰਗ ਉਹਨਾਂ ਅਤਿਆਚਾਰਾਂ ਦੀ ਦੇਣ ਆ ਜਿਹੜੇ ਸਾਡੇ ਉੱਤੇ ਕੀਤੇ ਗਏ ਅਤੇ ਕੀਤੇ ਜਾ ਰਹੇ ਨੇ। ਖਾਲਿਸਤਾਨ ਕੋਈ ਹਵਾ ਨਹੀਂ, ਇਹ ਇੱਕ ਪਵਿੱਤਰ ਸ਼ਬਦ ਆ ਜਿਹਦੇ ਲਈ ਇੱਕ ਦੋ ਜਾਂ ਹਜ਼ਾਰਾਂ ਨਹੀਂ ਬਲਕਿ ਲੱਖਾਂ ਸ਼ਹਾਦਤਾਂ ਉਹ ਹੋ ਚੁੱਕੀਆਂ ਆ। ਖਾਲਿਸਤਾਨ ਨੂੰ ਭਗਤਾਂ ਨੇ ਬੇਗਮਪੁਰਾ, ਪੰਜਵੇਂ ਪਾਤਸ਼ਾਹ ਜੀ ਨੇ ਹਲੇਮੀ ਰਾਜ ਅਤੇ ਦਸਵੇਂ ਪਾਤਸ਼ਾਹ ਜੀ ਨੇ ਸਾਨੂੰ ਰਾਜ ਕਰੇਗਾ ਖਾਲਸਾ ਦਾ ਜਿਹੜਾ ਸੰਕਲਪ ਆ ਉਹ ਦਿੱਤਾ। ਇਹਨਾਂ ਸ਼ਹੀਦਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ ਕਿ ਅਸੀਂ ਆਪਣੀ ਕੌਮ ਦੀ ਆਜ਼ਾਦੀ ਦੇ ਲਈ ਜਿਹੜਾ ਸੰਘਰਸ਼ ਹੀ ਲਿਆ ਉਹ ਹੋਈਏ, ਜਿੱਥੇ ਅਸੀਂ ਵੀ ਆਜ਼ਾਦੀ ਦਾ ਜਿਹੜਾ ਨਿੱਘ ਆ ਉਹ ਮਾਣ ਸਕੀਏ, ਜਿੱਥੇ ਸਾਡਾ ਧਰਮ, ਸਾਡੀ ਬੋਲੀ, ਸਾਡਾ ਸੱਭਿਆਚਾਰ, ਸਾਡਾ ਪਹਿਰਾਵਾ, ਸਾਡਾ ਇਸ਼ਟ, ਸਾਡੇ ਕਕਾਰ ਜਿਹੜੇ ਆ ਉਹ ਸੁਰੱਖਿਅਤ ਰਹਿਣ। ਫਿਰ ਕੋਈ ਸਾਡੇ ਸਿੰਘਾਂ ਨੂੰ ਸਜ਼ਾਵਾਂ ਜਿਹੜੀਆਂ ਆ ਉਹ ਨਹੀਂ ਦੇ ਸਕੇਗਾ, ਜੇਲ੍ਹਾਂ ਦੇ ਵਿੱਚ ਬੰਦ ਕਰਕੇ ਨਹੀਂ ਰੱਖ ਸਕੇਗਾ। ਫਿਰ ਇੱਥੇ ਜਿਹੜੀਆਂ ਬੇਅਦਬੀਆਂ ਨਹੀਂ ਹੋਣਗੀਆਂ, ਸਿੱਖ ਨੌਜਵਾਨਾਂ ਉੱਤੇ ਜਿਹੜੀ NSA ਆ ਉਹ ਨਹੀਂ ਲੱਗੇਗੀ, ਸਾਡੇ ਪੰਜਾਬ ਦੇ ਪਾਣੀ ਨਹੀਂ ਲੁੱਟੇ ਜਾਣਗੇ, ਸਾਡੇ ਕੋਲ ਜਿਹੜੇ ਬਿਜਲੀ ਆ, ਜਿਹੜੇ ਸਾਡੇ ਕੁਦਰਤੀ ਸਰੋਤ ਆ ਉਹ ਫਿਰ ਕੋਈ ਵੀ ਖੋਣ ਦਾ ਜਿਹੜਾ ਹੀਆ ਆ ਉਹ ਨਹੀਂ ਕਰੇਗਾ। ਸੋ ਸਿੱਖ ਚਾਹੁੰਦੇ ਕਿ ਉਹਨਾਂ ਦਾ ਜਿਹੜਾ ਆਪਣਾ ਰਾਸ਼ਟਰ ਆ ਉਹ ਹੋਵੇ, ਅਸੀਂ ਸ਼ਾਂਤੀ ਚਾਹੁੰਦੇ ਹਾਂ। ਪਰ ਹਿੰਦ ਹਕੂਮਤ ਉਹਨੇ ਦਰਬਾਰ ਸਾਹਿਬ ਉੱਤੇ ਹਮਲਾ ਕਰਕੇ ਖੁਦ ਸਾਨੂੰ ਖਾਲਿਸਤਾਨ ਦੇ ਰਾਹ ਪਾਇਆ। ਅਸੀਂ ਇਹਨਾਂ ਦੇ ਉੱਤੇ 1947 ਦੇ ਵਿੱਚ ਵਿਸ਼ਵਾਸ ਕੀਤਾ, ਇਹਨਾਂ ਨੇ ਸਾਨੂੰ ਕੁਝ ਦਿਨਾਂ ਬਾਅਦ ਹੀ ਜਰਾਇਮ ਪੇਸ਼ਾ ਕੌਮ ਐਲਾਨ ਦਿੱਤਾ। ਅਸੀਂ ਇਹਨਾਂ ਦੇ ਮੰਦਿਰ ਬਚਾਏ, ਇਕੱਲੇ ਬਚਾਏ ਨਹੀਂ ਬਣਾਏ ਵੀ, ਇਹਨਾਂ ਨੇ ਸਾਡਾ ਅਕਾਲ ਤਖ਼ਤ ਸਾਹਿਬ ਜਿਹੜਾ ਜਾਂ ਹੋਰ 38 ਗੁਰਦੁਆਰਿਆਂ 'ਤੇ ਜਿਹੜਾ ਹਮਲਾ ਕੀਤਾ, ਅਸੀਂ ਇਹਨਾਂ ਦੀਆਂ ਧੋਤੀਆਂ ਬੋਦੀਆਂ ਤਿਲਕ ਜੰਡੂ ਜਿਹੜੇ ਆ ਉਹ ਬਚਾਏ, ਇਹਨਾਂ ਨੇ ਸਾਡੀ ਕਿਰਪਾਨ 'ਤੇ ਪਾਬੰਦੀ, ਸਾਡੀ ਦਸਤਾਰ ਦੇ ਉੱਤੇ ਜਿਹੜੀ ਪਾਬੰਦੀ ਆ ਉਹ ਲਾਈ। ਸੋ ਜੋ ਹਕੂਮਤ ਨੇ ਕਹਿਰ ਵਰਤਾਇਆ ਉਹਨੂੰ ਅਸੀਂ ਭੁੱਲਾਂਗੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੁਰਬਾਨੀਆਂ ਦੇਣ ਵਾਲੀ 90% ਤੋਂ ਉੱਪਰ ਕੁਰਬਾਨੀਆਂ ਦੇਣ ਵਾਲੀ ਕੌਮ ਕੀ ਅਜਿਹਾ ਹੋ ਗਿਆ ਕਿ 37 ਸਾਲਾਂ ਦੇ ਵਿੱਚ ਹੀ ਭਾਰਤ ਭੁੱਲ ਗਿਆ ਕਿ ਸਿੱਖਾਂ ਦੀਆਂ ਐਡੀਆਂ ਵੱਡੀਆਂ ਕੁਰਬਾਨੀਆਂ ਨੇ? 37 ਸਾਲਾਂ ਬਾਅਦ ਹੀ ਤਖ਼ਤ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਦੇਖੋ ਜੀ, ਜਦੋਂ ਵੀ ਕਿਸੇ ਕੌਮ ਦੀ ਪੋਲੀਟੀਕਲ ਐਸਪੀਰੇਸ਼ਨ ਹੁੰਦੀ ਹੈ ਤਾਂ ਇਹਨੂੰ ਪੋਲੀਟੀਕਲੀ ਸਪਰੈਸ ਕਰਨ ਦੀ ਲੋੜ ਪੈ ਜਾਵੇ, ਜਦੋਂ ਵੀ ਕੋਈ ਹੱਕ ਮੰਗਦੀ ਹੈ ਅਤੇ ਫਿਰ ਇਹੋ ਜਿਹੇ ਹੱਥਕੰਡੇ ਸਰਕਾਰ ਅਪਣਾ ਕੇ ਉਹਨਾਂ ਦੇ ਹੱਕ ਦਬਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦੀ ਹੈ। ਜੇ ਆਪਾਂ ਗੱਲ ਕਰ ਲਈਏ ਸਮੁੱਚੀ ਸਿੱਖ ਕੌਮ ਖਾਲਿਸਤਾਨ ਦੀ ਗੱਲ ਕਰਦੀ ਹੈ, ਸੋ ਅੱਜ ਵੀ ਇੱਥੇ ਦੇਖਿਆ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚੇ ਆ, ਖਾਲਿਸਤਾਨ ਦੀ ਗੱਲ ਹੋਈ ਹੈ। ਪਰ ਦੂਜੇ ਬੰਨੇ ਇਸ ਦਿਹਾੜੇ ਤੋਂ ਇੱਕ ਦਿਨ ਪਹਿਲਾਂ ਰਾਜਾ ਵੜਿੰਗ ਲਾਈਵ ਹੋ ਕੇ ਕਹਿੰਦੇ ਨੇ ਖਾਲਿਸਤਾਨ ਨਾ ਕਦੇ ਬਣਿਆ ਨਾ ਕਦੇ ਬਣੂਗਾ, ਕੀ ਕਹੋਗੇ? ਦੇਖੋ, ਉਹਨਾਂ ਦੀ ਆਪਣੀ ਇੱਕ ਪੋਲੀਟੀਕਲ ਟਾਕ ਹੈ, ਸਾਡੀ ਆਪਣੀ ਇੱਕ ਪੋਲੀਟੀਕਲ ਐਸਪੀਰੇਸ਼ਨ ਹੈ, ਅਸੀਂ ਕੋਈ ਉਹਨਾਂ ਨੂੰ ਕੁਝ ਨਹੀਂ ਕਹਿੰਦੇ। ਪਰ ਜੇ ਉਹਨਾਂ ਨੂੰ ਆਪਣੇ ਦਾਅਵੇ ਆ ਤਾਂ ਇਹਨਾਂ ਯਕੀਨ ਹੈ ਤਾਂ ਫਿਰ ਉਹਨੂੰ ਭਜਣਾ ਕਿਉਂ ਪਿਆ ਉੱਥੋਂ? ਕਿਸੇ ਵੀ ਕੌਮ ਦੀ ਪੋਲੀਟੀਕਲ ਐਸਪੀਰੇਸ਼ਨ ਨੂੰ ਸਪਰੈਸ ਨਹੀਂ ਕੀਤਾ ਜਾ ਸਕਦਾ, ਖਾਲੀ ਉਹਨੂੰ ਪੋਲੀਟੀਕਲੀ ਐਡਰੈਸ ਕੀਤਾ ਜਾ ਸਕਦਾ ਹੈ, ਭਾਵੇਂ ਉਹ ਰਾਜਾ ਬਣਿਆ ਹੋਵੇ, ਭਾਵੇਂ ਇੰਦਰਾ ਗਾਂਧੀ ਹੋਵੇ, ਭਾਵੇਂ ਅਮਿਤ ਸ਼ਾਹ ਹੋਵੇ, ਉਹਨਾਂ ਦੇ ਕੋਲ ਫੈਕਚੁਅਲ ਕੋਈ ਚੀਜ਼ਾਂ ਨਹੀਂ ਨੇ, ਉਹ ਆਪਣੇ ਅੰਦਾਜ਼ੇ ਨਾਲ ਹੀ ਗੱਲ ਕਰ ਰਹੇ ਨੇ। ਜੇ ਉਹਨਾਂ ਨੂੰ ਪੰਜਾਬ ਦੀ ਰਿਐਲਿਟੀ, ਪੰਜਾਬ ਦੇ ਰੈਜ਼ੋਲੂਸ਼ਨ ਉਹ ਚਾਹੁੰਦੇ ਨੇ ਤਾਂ ਫਿਰ ਇੱਥੇ ਆ ਕੇ ਗੱਲ ਕਰ ਰਹੇ। ਜੇ ਪੰਜਾਬ 'ਚ ਕਿਸੇ ਕਿਸਮ ਦੀ ਕੋਈ ਮੂਵਮੈਂਟ ਨਹੀਂ, ਜੇ ਪੰਜਾਬ ਨੂੰ ਪੋਲੀਟੀਕਲ ਇਸ਼ੂ 'ਤੇ ਐਡਰੈਸ ਕਰਨ ਦੀ ਕੋਈ ਲੋੜ ਨਹੀਂ, ਤਾਂ ਪਿੱਛੇ ਜੇ ਇਹਨਾਂ ਨੂੰ ਏਜੰਸੀਆਂ ਦੇ ਹਕੂਮਤ ਇੰਨੀ ਫੋਰਸਿਸ ਲਾ ਕੇ ਪੰਜਾਬ ਸੀਜ਼ ਕਰਨ ਦੀ ਕੋਈ ਲੋੜ ਨਹੀਂ ਸੀ ਪੈਣੀ, ਇਹਨਾਂ ਨੂੰ ਜਰਨਲਿਸਟਾਂ ਦੇ ਖਾਤੇ ਬੰਦ ਕਰਨ ਦੀ ਕੋਈ ਲੋੜ ਨਹੀਂ ਸੀ ਪੈਣੀ। ਅੱਜ ਵੀ ਫੇਸਬੁੱਕ 'ਤੇ ਪਾਬੰਦੀਆਂ ਨੇ, ਟਵਿੱਟਰ 'ਤੇ ਪਾਬੰਦੀਆਂ ਨੇ, ਜੇ ਪੰਜਾਬ ਦਾ ਕੋਈ ਪੋਲੀਟੀਕਲ ਇਸ਼ੂ ਨਹੀਂ ਤਾਂ ਇਹਨਾਂ ਲੋਕਾਂ ਨੂੰ ਇੰਨੇ ਹੱਥਕੰਡੇ ਪਤਾਉਣ ਦੀ ਕੋਈ ਲੋੜ ਨਹੀਂ ਪੈਣੀ ਸੀ। ਬਿਲਕੁਲ।